ਆਇਆ ਜੋ ਪਾਰਟੀ ਬਦਲ ਕੇ ਕਾਂਗਰਸ 'ਚ ਸ਼ਾਮਿਲ ਹੋਏ, ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ? ਦੇਖੋ ਜੀ, ਜਿਹੜੇ ਸਰਦਾਰ ਸ਼ੇਰ ਸਿੰਘ ਘੁਬਾਇਆ ਨੇ, ਇਹਨਾਂ ਦਾ ਬੂਟਾ ਵੀ ਸ਼੍ਰੋਮਣੀ ਅਕਾਲੀ ਦਲ ਨੇ ਲਾਇਆ ਸੀ, ਔਰ ਸਰਦਾਰ ਸ਼ੇਰ ਸਿੰਘ ਘੁਬਾਇਆ ਨੂੰ ਦੋ ਵਾਰ MLA ਔਰ ਦੋ ਵਾਰ MP ਸ਼੍ਰੋਮਣੀ ਅਕਾਲੀ ਦਲ ਨੇ ਬੁਲਾਇਆ ਸੀ, ਔਰ ਇਹ ਇਹਨਾਂ ਦਾ ਉਸ ਪਾਰਟੀ ਤੋਂ ਵੀ ਢਿੱਡ ਨਹੀਂ ਭਰਿਆ, ਅਤੇ ਉਸ ਪਾਰਟੀ ਨੂੰ ਛੱਡ ਕੇ ਇਹ ਚਲੇ ਗਏ ਨੇ। ਸੋ ਮੈਂ ਤਾਂ ਇਹਨਾਂ ਨੂੰ ਦਲ ਬਦਲੂ ਕਹੂੰਗਾ, ਹੋਰ ਕੁਝ ਨਹੀਂ ਕਹਿ ਸਕਦਾ, ਕਿਉਂਕਿ ਇਹਨੇ ਆਪਣੇ 20 ਸਾਲ ਦੇ ਕਾਰਜਕਾਲ ਦੇ ਵਿੱਚ ਆਪਣੀ ਬਿਰਾਦਰੀ ਨੂੰ ਔਰ ਆਪਣੇ ਲੋਕਾਂ ਨੂੰ ਇੱਕ ਆਪਣਾ ਢਿੱਡ ਹੀ ਵਿਖਾਇਆ, ਹੋਰ ਤਾਂ ਇਹ ਕੁਝ ਵਿਖਾ ਨਹੀਂ ਸਕਿਆ। ਅੱਜ ਸ਼ੇਰ ਸਿੰਘ ਘੁਬਾਇਆ ਦੀ ਖੁਦ ਕੌਮ ਉਹਨਾਂ ਦਾ ਵਿਰੋਧ ਕਰ ਰਹੀ, ਇਹਦਾ ਕੀ ਕਾਰਨ ਹੋ ਸਕਦਾ? ਵੇਖੋ ਜੀ, ਜਿਹੜੀ ਸ਼ੇਰ ਸਿੰਘ ਘੁਬਾਇਆ ਦੀ ਕੌਮ ਸ਼ੇਰ ਸਿੰਘ ਘੁਬਾਇਆ ਦਾ ਵਿਰੋਧ ਕਰ ਰਹੀ ਹੈ, ਉਹਦਾ ਸਿੱਧਾ ਸਿੱਧਾ ਮਤਲਬ ਹੈ ਕਿ ਸ਼ੇਰ ਸਿੰਘ ਘੁਬਾਇਆ ਦੀ ਜਿਹੜੀ ਕੌਮ ਹੈ ਰਾਏ ਸਿੱਖ ਬਿਰਾਦਰੀ ਬਾਰਡਰ ਬੈਲਟ ਦੇ ਉੱਤੇ ਬੈਠੀ, ਉਹ ਸ਼੍ਰੋਮਣੀ ਅਕਾਲੀ ਦਲ ਨਾਲ ਜੁੜੇ ਹੋਏ। ਜੇਕਰ ਕਾਂਗਰਸ ਦਾ ਕੋਈ ਉਮੀਦਵਾਰ ਸ਼ੇਰ ਸਿੰਘ ਅਕਾਲੀ ਦਲ ਦਾ ਉਮੀਦਵਾਰ ਇਹਨਾਂ ਵਿੱਚ ਕੰਫਰਟੇਬਲ ਹੁੰਦਾ ਵਾ, ਤੁਸੀਂ 75% ਦਾ ਦੱਸ ਰਹੇ ਹੋ, ਇਹ 25% ਕਿਹਨੂੰ ਕਹੋਗੇ, 75% ਕਿਹਨੂੰ ਕਹੋਗੇ ਜੀ? ਵੇਖੋ ਜੀ, ਗਿੱਲ ਸਾਹਿਬ, ਤੁਹਾਡਾ ਸਵਾਲ ਬਹੁਤ ਵਧੀਆ ਹੈ। ਜੇ ਸਰਦਾਰ ਸ਼ੇਰ ਸਿੰਘ ਕਾਂਗਰਸ ਦੀ ਟਿਕਟ ਲੈ ਕੇ ਆਉਂਦੇ ਨੇ, ਉਮੀਦਵਾਰ ਬਣਦੇ ਨੇ ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ, ਔਰ ਦੂਸਰੇ ਪਾਸੇ ਸ਼੍ਰੋਮਣੀ ਅਕਾਲੀ ਦਲ ਆਪਣਾ ਉਮੀਦਵਾਰ ਦਿੰਦੀ ਹੈ, ਅਤੇ ਇਹ ਮੁਕਾਬਲਾ ਜਿਹੜਾ 25-75 ਦਾ ਹੋਊਗਾ, ਸ਼ੇਰ ਸਿੰਘ 25 ਦੇ ਅੰਕੜੇ 'ਤੇ ਰਹੇਗਾ, ਔਰ ਜਿਹੜਾ ਸ਼੍ਰੋਮਣੀ ਅਕਾਲੀ ਦਲ ਦਾ ਉਮੀਦਵਾਰ ਹੋਊਗਾ ਉਹਦਾ ਅੰਕੜਾ 75 ਦਾ ਹੋਊਗਾ, ਔਰ ਸ਼੍ਰੋਮਣੀ ਅਕਾਲੀ ਦਲ ਬੜੀ ਸ਼ਾਨਦਾਰ ਜਿੱਤ ਪ੍ਰਾਪਤ ਕਰੂਗਾ ਫਿਰੋਜ਼ਪੁਰ ਲੋਕ ਸਭਾ।